ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਯੂਟਿਊਬ ਚੈਨਲ RS ਇੰਸਟੀਚਿਊਟ 'ਤੇ। ਸਿੱਖਿਆ ਵਿਭਾਗ ਦੀ ਜੀ ਇਸ ਲੇਟੈਸਟ ਅਪਡੇਟ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ ਇਸ ਵੀਡੀਓ ਵਿੱਚ। ਅਤੇ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਿੱਧਾ ਚੱਲਦੇ ਹਾਂ ਨੋਟਿਸ 'ਤੇ। ਨੋਟਿਸ ਜਿਹੜਾ ਹੁਣ ਜਿਹੜਾ ਹੈ ਜਾਰੀ ਕੀਤਾ ਗਿਆ ਜੀ ਵਿਭਾਗ ਵੱਲੋਂ, ਅਤੇ ਚੱਲਦੇ ਹਾਂ ਸਿੱਧਾ ਨੋਟਿਸ 'ਤੇ। ਅਤੇ ਤੁਹਾਨੂੰ ਦੱਸਣਾ ਚਾਹਾਂਗੇ ਜੀ, ਮਾਸਟਰ ਕੈਡਰ ਤੋਂ ਜਿਹੜਾ ਹੈ ਲੈਕਚਰਰ ਕੈਡਰ ਵਿੱਚ ਇੱਥੇ ਅਧਿਆਪਕ ਸਾਹਿਬਾਨਾਂ ਦੀ ਜਿਹੜੀ ਪ੍ਰਮੋਸ਼ਨ ਕੀਤੀ ਗਈ ਹੈ, ਅਤੇ ਜਿਹੜੀ ਪ੍ਰਮੋਸ਼ਨ ਲਿਸਟ ਹੈ ਉਹ ਇੱਥੇ ਜਿਹੜੀ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ ਜੀ। ਸੋ ਇਹ ਸਾਰੀ ਜਿਹੜੀਆਂ ਨੇ ਇੱਥੇ ਸਾਰਾ ਦੱਸਿਆ ਗਿਆ ਜੀ, ਜਿਹੜਾ ਰਿਟ ਜਿਹੜੀ ਪਾਈ ਗਈ ਸੀ ਹਾਈ ਕੋਰਟ ਵਿੱਚ, ਅਤੇ ਉਹਦੇ ਸਨਮੁੱਖ ਇੱਥੇ ਜਿਹੜੀਆਂ ਨੇ ਮਾਸਟਰ ਕੈਡਰ ਦੀ ਸਾਂਝੀ ਸੀਨੀਅਰਤਾ ਸੂਚੀ ਇੱਥੇ ਜਾਰੀ ਕੀਤੀ ਗਈ ਸੀ ਵਿਭਾਗ ਵੱਲੋਂ। ਸਾਰਾ ਕੁਝ ਇੱਥੇ ਮੈਂਸ਼ਨ ਕੀਤਾ ਗਿਆ ਜੀ, ਅਤੇ ਇੱਥੇ ਤੁਸੀਂ ਵੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਜੀ, ਉਕਤ ਹੁਕਮਾਂ ਦੇ ਸਨਮੁੱਖ ਮਾਸਟਰ ਮਿਸਟਰ ਕੈਡਰ ਦੀ 19/6/19 ਨੂੰ ਜਾਰੀ ਕੀਤੀ ਗਈ ਸਾਂਝੀ ਸੀਨੀਅਰਤਾ ਸੂਚੀ ਦੇ ਆਧਾਰ 'ਤੇ ਮਾਸਟਰ ਮਿਸਟਰ ਕੈਡਰ ਦੇ ਬਤੌਰ ਲੈਕਚਰਰ ਵੱਖ ਵੱਖ ਵਿਸ਼ਿਆਂ 'ਤੇ ਆਰਜ਼ੀ ਤੌਰ 'ਤੇ ਪ੍ਰੋਵੀਜ਼ਨਲੀ ਪੇ ਸਕੇਲ ਹੈ ਜੀ, ਅਤੇ ਇਸ ਵਿੱਚ ਜਿਹੜਾ ਹੈ ਤਤਕਾਲ ਸਮੇਂ ਤੋਂ ਪਦ ਉਹਨਾਂ 'ਤੇ ਇਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਇਹ ਅਧਿਆਪਕ ਸਾਹਿਬਾਨ ਨੇ ਜੀ। ਅਤੇ ਇਹ ਲਿਸਟ ਹੈ ਜੀ, ਸਾਰਾ ਕੁਝ ਦੱਸਿਆ ਗਿਆ ਜਿਹੜੇ ਜਨਰਲ ਕੈਟਾਗਰੀ ਦੇ ਨੇ, ਅਤੇ ਸਾਰਾ ਇੱਥੇ ਮੈਂਸ਼ਨ ਕੀਤਾ ਹੋਇਆ ਜੀ। ਸਟਾਫ ਲੋਗਿਨ ਆਈ ਡੀ ਦੱਸੀ ਹੈ ਜੀ, ਜ਼ਿਲ੍ਹਾ ਕਿਹੜਾ ਜੀ, ਸਕੂਲ ਨੇਮ ਕਿਹੜਾ ਜੀ, ਸਬਜੈਕਟ ਮਾਸਟਰ ਕੈਡਰ ਵਿੱਚ ਕਿਹੜੇ ਸੀਗੇ ਜੀ, ਅਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦਾ ਪਦ ਉੱਨਤ ਕੀਤਾ ਗਿਆ, ਅਤੇ ਹੁਣ ਇਹ ਲੈਕਚਰਰ ਕੈਡਰ ਵਿੱਚ ਜਿਹੜੀ ਆ ਪ੍ਰਮੋਸ਼ਨ ਇਹਨਾਂ ਦੀ ਜਿਹੜੀ ਆ ਕਰ ਦਿੱਤੀ ਗਈ ਹੈ ਜੀ। ਸੋ ਇਹ ਸਾਰੀ ਲਿਸਟ ਹੈ, ਅਤੇ ਇਹ ਲਿਸਟ ਹੈ ਜਿਹੜੀ ਜੀ ਇਹ ਵਿਭਾਗ ਦੀ ਵੈਬਸਾਈਟ 'ਤੇ ਅਵੇਲੇਬਲ ਹੈ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ www.educationrecruitment.com 'ਤੇ ਤੁਹਾਨੂੰ ਇਹ ਲਿਸਟ ਜਿਹੜੀ ਹੈ ਵੇਖਣ ਨੂੰ ਮਿਲ ਜਾਏਗੀ ਜੀ। ਅਤੇ ਇਹ ਹੈ ਸਾਰੀ ਲਿਸਟ ਜੀ, ਅਤੇ ਇੱਥੇ ਸਾਰਾ ਅੱਗੇ ਜਿਹੜੀਆਂ ਨੇ ਇੰਸਟਰਕਸ਼ਨਸ ਇੱਥੇ ਦੱਸੀਆਂ ਗਈਆਂ ਨੇ ਕਿ 1 ਸਾਲ ਦਾ ਇਹਨਾਂ ਦਾ ਜਿਹੜਾ ਪਦ ਉੱਨਤ ਕੀਤੇ ਕਰਮਚਾਰੀਆਂ ਦਾ ਪਾਰਕ ਸਮਾਂ ਜਿਹੜਾ 1 ਸਾਲ ਦਾ ਹੋਵੇਗਾ, ਅਤੇ ਇਹ ਸਾਰੀਆਂ ਸ਼ਰਤਾਂ ਨੇ ਜੀ। ਅਤੇ ਜਿਹੜੇ ਅਧਿਆਪਕ ਸਾਹਿਬਾਨ ਨੇ ਉਹ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹੈ ਪੜ੍ਹ ਲੈਣ ਜੀ। ਸੋ ਇਹ ਸੀ ਜੀ ਲੇਟੈਸਟ ਅਪਡੇਟ, ਇਹ ਨੋਟਿਸ ਜਿਹੜਾ ਹੁਣੇ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਜੀ। ਅਤੇ ਸਾਡਾ ਕੰਮ ਹੈ ਤੁਹਾਨੂੰ ਹਰ ਨੋਟਿਸ ਜਿਹੜਾ ਹੈ ਜਾਣੂ ਕਰਵਾਉਣਾ ਜਿਹੜੇ ਵਿਭਾਗ ਵੱਲੋਂ ਜਾਰੀ ਕੀਤੇ ਜਾਂਦੇ ਨੇ। ਅਤੇ ਇਹੀ ਸੀ ਅਪਡੇਟ, ਮਾਸਟਰ ਕੈਡਰ ਤੋਂ ਜਿਹੜੇ ਪਦ ਉੱਨਤ ਕੀਤੇ ਗਏ ਨੇ, ਪ੍ਰਮੋਸ਼ਨ ਜਿਹਨਾਂ ਦੀ ਕੀਤੀ ਗਈ ਹੈ ਲੈਕਚਰਰ ਕੈਡਰ ਵਿੱਚ, ਉਹਨਾਂ ਅਧਿਆਪਕ ਸਾਹਿਬਾਨਾਂ ਦੀ ਸੂਚੀ ਇੱਥੇ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ ਵਿਭਾਗ ਵੱਲੋਂ। ਅਤੇ ਜਾ ਕੇ ਤੁਸੀਂ ਜਿਹੜਾ ਹੈ ਚੈੱਕਆਊਟ ਕਰ ਸਕਦੇ ਹੋ ਜੀ ਵੈਬਸਾਈਟ 'ਤੇ www.educationrecruitmentboard.com ਅਫੀਸ਼ੀਅਲ ਵੈਬਸਾਈਟ ਹੈ ਜੀ। ਸੋ ਇਸੇ ਤਰ੍ਹਾਂ ਦੀਆਂ ਅਪਡੇਟਸ ਤੁਹਾਨੂੰ ਰੈਗੂਲਰ ਤੌਰ 'ਤੇ ਮਿਲਦੇ ਰਹਿਣਗੀਆਂ ਜੀ। ਸੋ ਚੈਨਲ ਨਾਲ ਤੁਸੀਂ ਜੁੜੇ ਰਹੋ ਅਤੇ ਵੀਡੀਓ ਸ਼ੇਅਰ ਕਰ ਦਿਓ। ਸੋ ਵੀਡੀਓ ਵੇਖਣ ਲਈ ਥੈਂਕ ਯੂ ਜੀ, ਧੰਨਵਾਦ।